जिस पंजाबी देखते हो सारे दर्शकों मेरे वालों प्यार सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता मैं तुहानू पिछले हफ्ते दस्या सी कि अज तो आपां शुरू कर रहे हैं एक नवा फॉरमैट हर मंडे इस प्रोग्राम दे विच मैं तुहाडे तो सुनना चाहुंदी हां कि की तुसी मुद्दे विच वेखना चाहुंदे हो कि इशूज़ नू आपां कवर करना चाहीदा सानू ते खास करके मेरे वल्लों तुहानू होर किस तरह दी प्रोग्रामिंग किस तरह दे टॉपिक्स इस प्रोग्राम विच तुसी वेखना चाहुंदे हो डिस्कस करना चाहुंदे हो सो अज बिल्कुल ओपन फोरम है तुसी कॉल करके जरूर साडे नाल अपने विचार सांझे करो इस साल दे विच आपां कह सकदे हां कि दो वड्डी चीज़ां दी कवरेज खास करके इस प्रोग्राम विच आपां कीती एक तां ऑफकोर्स कोविड नू लैके वक वक अपडेट्स डिवेलपमेंट्स की सिचुएशंस ऑन द ग्राउंड प्ले आउट किस तरह हो रही हैं किस तरह कम्युनिटीज़ नू इस महामारी ने अफेक्ट किया है एंड ऑफकोर्स द US प्रेजिडेंशियल इलेक्शन तो हूँ लगता है कि दोनों चीज़ा थोड़ी जी वाइंड अप हो रही हैं तो सानू जरूर इस पॉइंट तो इस मुकाम पर सोचना चाहिए कि अगे आप होर की तुहानू दे सकते हैं तो किस तरह आप होर बेहतर हो सकते हैं तो इस चीज़ लई मैनू तुहाडी ऑफकोर्स विचार की लोड़ है तुसी मैनू दसो कि तुसी की महसूस करते हो कि इस प्रोग्राम विच होर की सानू डिस्कस करना चाहिए है खास करके जिथे मेरी अगर अमेरिकन पॉलिटिक्स विच ज़्यादा आप कह सकते हैं पकड़ हैगी उस चीज़ विच अगर तुहानू कोई स्पेसिफिक कवरेज चाहिए जरूर मैं दसो वे फोकस आप करांगे बट ऑफकोर्स मैं कुछ हैडलाइनस तुहाडे नाल शेयर करना चाहती हूँ प्रोग्राम की शुरुआत दे विच सो लैट्स गैट स्टार्टड सब तो वड्डी चीज़ ऑफकोर्स जिथे अमेरिकन पॉलिटिक्स की गल आती है हूँ अमेरिकन इलेक्शन तो मोस्टली रिजॉल्व हो चुके हैं बट जॉर्जिया स्टेट दे विच इस चीज़ नूं लैके हले भी थोड़ी डिस्क्रेपेंसी हैगी प्रेजिडेंट ट्रंप ने ये क्लेम किया सी दैट जॉर्जिया दे विच जो मार्जिन सीगा जिहदे करके वह उस स्टेट नूं हार गए वह मार्जिन इन्ना क्लोज सीगा कि उन्होंने एक रीकाउंट डिमांड किया कि ये सारी वोटां नूं एक बार फिर गिनिया जाए जॉर्जिया दे विच वोटां नू बाय हैंड इस वेले गिनिया जा रहा है ये रीकाउंट अंडर वे हैगा एंड इस रीकाउंट दे विच ओवरऑल इस वेले कोई वड्डे इशूज नहीं डिस्कवर हुए हैं सो फार जिन्नी वोटां जिस पासे आपां कह सकते हैं डिसाइड हुई हैं सी उस तरह ही वोटां रीकाउंट दे विच भी डिटरमिन हो रही हैं बट जॉर्जिया दा जो सैक्रटरी ऑफ स्टेट हैगा ब्रैड रैफेंसबर्गर जो कि एक रिपब्लिकन है उन्हें ये अज न्यूज़ दिती दैट रिपब्लिकन पार्टी उहदे ते प्रेशर पा रही है कि कुछ वोट्स नू एक्सक्लूड किया जाना चाहिए है कि कुछ वोट्स जो कि लजिटमेट हैं जॉर्जिया दे बोर्ड ऑफ इलेक्शंस दे विच जॉर्जिया दे सैक्रटरी ऑफ स्टेट दे मुताबिक रिपब्लिकन पार्टी इस इंडिविजुअल नू सैक्रटरी ऑफ स्टेट ब्रैड रैफेंसबर्गर नू कह रही है कि इन वोटां नू तुसी एक्सक्लूड करो ना गिनो इन्हां नू ये प्रेजिडेंट ट्रंप दे हक विच नहीं हैं सो देखते हैं किस तरह ये चीज़ प्ले आउट हो रही है जॉर्जिया दे विच एक होर चीज़ 2600 बैलेट्स एक काउंटी दे विच 2000 लगभग 2500 बैलेट्स जो पहले नहीं गिने गए सी वो डिस्कवर हुए हैं सो ऑफकोर्स तुहानू हर एक साइड की खबर दे देन दे इंटरेस्ट दे विच तुहानू ये दसना जरूरी है कि यस ये बैलेट जरूर डिस्कवर हुए हैं जो पहले नहीं गिने गए सी बट ये बहुत ही छोटा नंबर हैगा तुसीं देखो 2600 बैलेट्स आउट ऑफ 5 मिलियन सो मार्जिन तुसीं देख सकते हो कि इन्ने छोटे मार्जिन दे विच जिस पासे जॉर्जिया ने डिसाइड किया गया जो बाइडन ने वो ज़्यादा लगता नहीं कि सानू चेंज होएगी बट जिथे जॉर्जिया की गल आती है उत्थे एक होर बहुत वड्डी आप कह सकते हैं इलेक्शन रिलेटेड रेस प्ले आउट हो रही है इत्थे दे सैनेट दी कंट्रोल दे लई जॉर्जिया दे विच दो सैनेट सीट्स इस वेले अप फॉर ग्रैब्स हैं सैनेट दे इलेक्शन उन सीटों लिए हुए सन नवंबर दे विच बट उन्हों का मार्जिन इन्ना क्लोज सीगा इन्ना बरीकी दे नाल रिपब्लिकन्स दे तुसी कह लो कंट्रोल च ओ डिसाइड होया सन दैट जॉर्जिया दे लॉ दे मुताबिक ओ इलेक्शन नू फिर कंडक्ट किया जाएगा जनवरी दे विच सो इनू कहिंदे रन ऑफ ए रन ऑफ इलेक्शन हैगा जॉर्जिया दे विच दोनों सैनेट सीट्स लिए एंड अगर ये सीट्स डेमोक्रैट्स दे हक दे विच डिसाइड हुंदियां हन सैनेट दा कंट्रोल डेमोक्रैट्स दे कोल जा सकता है बट देखते हैं किस तरह ये चीज़ प्ले आउट हो रही है ऑफकोर्स रिपब्लिकन्स नू थोड़ा ये भी डर है दैट प्रेजिडेंट ट्रंप दे इस ट्रांजिशन प्रोसैस दे विच जिस तरह वो अपने आप नू कंडक्ट कर रहे हैं जिस तरह वो ट्वीट कर रहे हैं जिस तरह वो इलेक्शन दी इंटैग्रिटी नू अटैक कर रहे हैं
ਉਹ ਚੀਜ਼ ਭਾਰੀ ਪੈ ਸਕਦੀ ਹੈ ਜਾਰਜੀਆ ਦੇ ਰਿਪਬਲਿਕਨ ਸੈਨੇਟ ਕੈਂਡੀਡੇਟਸ ਲਈ। ਸੋ ਦੇਖਦੇ ਹਾਂ ਕਿਸ ਤਰ੍ਹਾਂ ਇਹ ਚੀਜ਼ ਪਲੇ ਆਊਟ ਹੁੰਦੀ ਹੈ। ਆਫ ਕੋਰਸ ਜਿੱਥੇ ਇਲੈਕਸ਼ਨ ਦੀ ਗੱਲ ਆਉਂਦੀ ਹੈ, ਜੋ ਬਾਈਡਨ ਨੇ ਅੱਜ ਇੱਕ ਸਪੀਚ ਦਿੱਤੀ ਐਂਡ ਉਹਨਾਂ ਨੇ ਇਹ ਕਿਹਾ ਕਿ ਜੋ ਟ੍ਰਾਂਜ਼ਿਸ਼ਨ ਪ੍ਰੋਸੈਸ ਇੱਕ ਪੁਰਾਣੇ ਪ੍ਰੈਜ਼ੀਡੈਂਟ ਅਤੇ ਇੱਕ ਨਵੇਂ ਪ੍ਰੈਜ਼ੀਡੈਂਟ ਦੇ ਦੌਰਾਨ ਟ੍ਰਾਂਜ਼ਿਸ਼ਨ ਦੇ ਵਿੱਚ ਹੁੰਦਾ ਹੈ, ਉਹ ਪ੍ਰੋਸੈਸ ਉਹ ਨਹੀਂ ਕਰ ਪਾ ਰਹੇ ਐਂਡ ਇਸ ਡਿਲੇ ਕਰਕੇ ਕੋਵਿਡ ਰਿਸਪੋਂਸ 'ਤੇ ਨੈਗੇਟਿਵ ਇੰਪੈਕਟ ਹੋ ਸਕਦਾ। ਉਹਨਾਂ ਨੇ ਅੱਜ ਸਾਫ਼ ਸ਼ਬਦਾਂ 'ਚ ਇਹ ਕਿਹਾ ਕਿ ਅਗਰ ਆਪਾਂ ਇਸ ਟ੍ਰਾਂਜ਼ਿਸ਼ਨ ਨੂੰ ਨਹੀਂ ਸ਼ੁਰੂ ਕਰਦੇ, ਪ੍ਰੋਪਰਲੀ ਕੰਡਕਟ ਕਰਦੇ, ਹੋਰ ਲੋਕ ਮਰ ਸਕਦੇ ਆ ਕੋਵਿਡ ਕਰਕੇ। ਬਟ ਕੋਵਿਡ ਨੂੰ ਲੈ ਕੇ ਇੱਕ ਗੁੱਡ ਨਿਊਜ਼ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨਾ ਚਾਹੁੰਦੀ ਹਾਂ। ਜਿਸ ਤਰ੍ਹਾਂ ਪਿਛਲੇ ਹਫ਼ਤੇ ਮੰਡੇ ਨੂੰ ਫਾਈਜ਼ਰ ਕੰਪਨੀ ਨੇ ਅਨਾਊਂਸ ਕੀਤਾ ਸੀ ਦੈਟ ਉਹਨਾਂ ਦੇ ਕੋਲ ਇੱਕ ਵੈਕਸੀਨ 90% ਇਫੈਕਟਿਵ ਉਹਨਾਂ ਨੇ ਅਪਰੂਵ ਕਰ ਲਈ ਹੈ। ਇਸ ਤਰ੍ਹਾਂ ਇੱਕ ਹੋਰ ਕੰਪਨੀ ਮੋਡਰਨਾ, ਉਹਨਾਂ ਨੇ ਵੀ ਅੱਜ ਅਨਾਊਂਸ ਕੀਤਾ ਦੈਟ ਉਹਨਾਂ ਦੀ ਵੈਕਸੀਨ 95% ਉਹਨਾਂ ਨੇ ਇਫੈਕਟਿਵ ਡਿਸਕਵਰ ਕੀਤੀ ਹੈ। ਅਤੇ ਇਹ ਦੋਨੋਂ ਚੀਜ਼ਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਫਾਈਨਲੀ ਲੱਗਦਾ ਹੈ ਕਿ ਇਹ ਕੋਵਿਡ ਦੀ ਮਹਾਂਮਾਰੀ ਕੁਛ ਕੰਟਰੋਲ 'ਚ ਆਊਗੀ। ਆਫਕੋਰਸ ਇਸ ਵੇਲੇ ਯੂਨਾਈਟਿਡ ਸਟੇਟਸ ਦੇ ਵਿੱਚ ਬਹੁਤ ਹੀ ਤੇਜ਼ੀ ਨਾਲ ਕੋਵਿਡ ਦੇ ਨੰਬਰਸ ਰਾਈਜ਼ ਹੋ ਰਹੇ ਹਨ, ਖਾਸ ਕਰਕੇ ਮਿਡ ਵੈਸਟ ਦੇ ਵਿੱਚ, ਕੰਟਰੀ ਦੇ ਮਿਡਲ ਪੋਰਸ਼ਨ ਦੇ ਵਿੱਚ। ਬਟ ਹੁਣ ਕੰਟਰੀ ਦੇ ਆਪਾਂ ਕਹਿ ਸਕਦੇ ਹਾਂ ਵੱਡੇ ਸ਼ਹਿਰ ਕੋਸਟਲ ਸਿਟੀਜ਼ ਦੇ ਵਿੱਚ ਵੀ, ਜਿਸ ਤਰ੍ਹਾਂ ਨਿਊਯਾਰਕ, ਨਿਊਜਰਸੀ, ਕਨੈਟੀਕਟ, ਅਤੇ ਦੂਜੇ ਪਾਸੇ ਵੈਸਟ ਕੋਸਟ ਦੇ ਵਿੱਚ ਕੈਲੀਫੋਰਨੀਆ ਦੇ ਵੱਖ ਵੱਖ ਸ਼ਹਿਰਾਂ ਦੇ ਵਿੱਚ ਵੀ ਨੰਬਰਸ ਰਾਈਜ਼ ਹੋ ਰਹੇ ਹਨ। ਇਹਦਾ ਆਪਾਂ ਕਹਿ ਸਕਦੇ ਹਾਂ ਕਾਰਨ ਇਸ ਕਰਕੇ ਹੈਗਾ ਬਿਕੋਜ਼ ਵੈਦਰ ਚੇਂਜ ਹੋ ਰਿਹਾ, ਲੋਕ ਇਨਡੋਰਸ ਹੋਰ ਇਕੱਠੇ ਹੋ ਰਹੇ ਹੈ ਅਤੇ ਹੁਣ ਹੋਲੀਡੇ ਸੀਜ਼ਨਸ ਵੀ ਸ਼ੁਰੂ ਹੋਣ ਜਾ ਰਹੀ ਹੈ। ਸੋ ਲੋਕ ਇੱਕ ਦੂਜੇ ਦੇ ਨਾਲ ਰਲ ਰਹੇ ਹੈ, ਮਿਲ ਰਹੇ ਹੈ ਐਂਡ ਸ਼ਾਇਦ ਉਹ ਇੰਨੇ ਜ਼ਿਆਦਾ ਸੇਫਟੀ ਪ੍ਰੀਕੋਸ਼ਨਸ ਨਹੀਂ ਅਪਣਾ ਰਹੇ ਬਿਕੋਜ਼ ਆਫਕੋਰਸ ਹਰ ਇੱਕ ਬੰਦੇ ਨੂੰ ਕੋਵਿਡ ਸੁਣ ਕੇ ਥਕਾਵਟ ਜੀ ਮਹਿਸੂਸ ਹੁੰਦੀ ਹੈ ਦੈਟ ਯੂ ਨੋ ਵੇਅਰ ਓਵਰ ਇਟ। ਬਟ ਹਾਲੇ ਵੀ ਇਹ ਮਹਾਂਮਾਰੀ ਬਹੁਤ ਡੇਂਜਰਸ ਹੈ ਐਂਡ ਵੈਕਸੀਨਸ ਈਵਨ ਦੋ ਅਪਰੂਵ ਹੋਈ ਹਨ, ਇਹਨਾਂ ਦੀ ਮੈਸ ਡਿਸਟ੍ਰੀਬਿਊਸ਼ਨ ਆਪਾਂ ਕਹਿ ਸਕਦੇ ਹਾਂ ਹਾਲੇ ਵੀ ਐਟ ਬੈਸਟ ਐਟਲੀਸਟ 3 ਜਾਂ 4 ਮਹੀਨੇ ਦੂਰ ਹੈਗੀ। ਜਦੋਂ ਇਹ ਵੈਕਸੀਨ ਵਾਈਡਲੀ ਅਵੇਲੇਬਲ ਹੋਏਗੀ ਅਤੇ ਆਪਾਂ ਕਹਿ ਸਕਦੇ ਹਾਂ ਕਮਿਊਨਿਟੀਜ਼ ਇੱਕ ਵੱਡੇ ਲੈਵਲ 'ਤੇ ਇਸ ਚੀਜ਼ ਨੂੰ ਲੈ ਪਾਉਣਗੀ, ਤਦ ਜਾ ਕੇ ਇਹ ਆਪਾਂ ਕਹਿ ਸਕਦੇ ਹਾਂ ਆਪਾਂ ਇਸ ਕੋਵਿਡ ਦੇ ਮੂਵ ਪਾਸਟ ਕਰ ਸਕਾਂਗੇ ਇਸ ਮਹਾਂਮਾਰੀ ਤੋਂ। ਬਟ ਇਸ ਵੇਲੇ ਹਲੇ ਵੀ ਇਹ ਬਹੁਤ ਡੇਂਜਰਸ ਹੈ ਐਂਡ ਇਹ ਨੰਬਰਸ ਜਿਸ ਤਰ੍ਹਾਂ ਰਾਈਜ਼ ਹੋ ਰਹੇ ਹਨ, ਆਪਾਂ ਸਿਰਫ ਇੱਥੇ ਇਹ ਕਹਿ ਸਕਦੇ ਹਾਂ ਸਾਡੇ ਵਿਊਅਰਸ ਨੂੰ ਕਿ ਤੁਸੀਂ ਜ਼ਰੂਰ ਉਹ ਸਾਰੇ ਸੇਫਟੀ ਪ੍ਰੀਕੋਸ਼ਨਸ ਅਪਣਾਓ ਜੋ ਆਪਾਂ ਪਿਛਲੇ 8 ਮਹੀਨਿਆਂ ਤੋਂ ਅਪਣਾ ਰਹੇ ਹਾਂ, ਬਿਕੋਜ਼ ਹਲੇ ਵੀ ਉਹਨਾਂ ਦੀ ਲੋੜ ਹੈਗੀ ਜਦੋਂ ਤੱਕ ਇਹ ਵੈਕਸੀਨਸ ਫੁੱਲੀ ਵਾਈਡਲੀ ਡਿਸਟ੍ਰੀਬਿਊਟਡ ਨਹੀਂ ਹੋ ਜਾਂਦੀ। ਬਟ ਇਹ ਸੀਗੀ ਮੇਰੀ ਆਪਾਂ ਕਹਿ ਸਕਦੇ ਹਾਂ ਅੱਜ ਦੀ ਖਬਰਾਂ ਦੀ ਅਪਡੇਟ। ਹੁਣ ਇਹ ਪ੍ਰੋਗਰਾਮ ਬਾਕੀ ਦਾ ਟਾਈਮ ਤੁਹਾਡਾ ਹੈ, ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ ਤੁਸੀਂ ਕੀ ਇਸ ਮੰਚ 'ਤੇ ਡਿਸਕਸ ਕਰਨਾ ਚਾਹੁੰਦੇ ਹੋ, ਜ਼ਰੂਰ ਕਾਲ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਅਤੇ ਅੱਜ ਇਹ ਮੁੱਦਾ ਤੁਹਾਡਾ ਹੈ। ਉੱਦਾਂ ਤਾਂ ਚੈਨਲ ਵੀ ਤੁਹਾਡਾ ਹੀ ਹੈਗਾ, ਕਮਿਊਨਿਟੀ ਦਾ ਚੈਨਲ, ਕਮਿਊਨਿਟੀ ਦਾ ਪ੍ਰੋਗਰਾਮ, ਬਟ ਅੱਜ ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਹੋਰ ਕੀ ਦੇਖਣਾ ਚਾਹੁੰਦੇ ਹੋ, ਹੋਰ ਕੀ ਜਾਣਕਾਰੀ ਸੁਣਨਾ ਚਾਹੁੰਦੇ ਹੋ ਸਾਡੇ ਵੱਲੋਂ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ, ਇਸ ਸਾਲ ਮੋਸਟਲੀ ਸਾਡੀ ਫੋਕਸ ਆਫਕੋਰਸ ਕੋਵਿਡ ਅਪਡੇਟਸ 'ਤੇ ਅਤੇ ਇਲੈਕਸ਼ਨ ਦੀ ਕਵਰੇਜ 'ਤੇ ਰਿਹਾ ਅਤੇ ਹੁਣ ਜਿੱਦਾਂ ਲੱਗਦਾ ਕਿ ਦੋਨੋਂ ਚੀਜ਼ਾਂ ਵਾਇੰਡ ਅਪ ਹੋ ਰਹੀਆਂ, ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ ਕਿ ਆਪਾਂ ਹੋਰ ਕੀ ਕਰ ਸਕਦੇ ਹਾਂ ਜੋ ਤੁਹਾਨੂੰ ਲੋੜ ਹੈਗੀ ਆਪਣੇ ਲੋਕਲ ਕਮਿਊਨਿਟੀਜ਼ ਵਿੱਚ, ਜਿੱਥੇ ਤੁਸੀਂ ਰਹਿ ਰਹੇ ਹੋ, ਭਾਵੇਂ ਯੂਨਾਈਟਿਡ ਸਟੇਟਸ, ਕੈਨੇਡਾ, ਜਿੱਥੇ ਵੀ ਸਾਨੂੰ ਤੁਸੀਂ ਵੇਖ ਰਹੇ ਹੋ, ਕੀ ਚੀਜ਼ਾਂ ਤੁਸੀਂ ਡਿਸਕਸ ਕਰਨਾ ਚਾਹੁੰਦੇ ਹੋ ਅਤੇ ਕੁਛ ਕਾਲਰ ਸਾਡੇ ਨਾਲ ਜੁੜ ਚੁੱਕੇ, ਸੁਣ ਲੈਂਦੇ ਹਾਂ ਉਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ। ਸਤਿ ਸ਼੍ਰੀ ਅਕਾਲ ਜੀ, ਬਹੁਤ ਸਾਰੇ ਮੁੱਦੇ ਲੈ ਕੇ ਆ ਰਹੇ, ਬਹੁਤ ਖੁਸ਼ੀ ਵਾਲੀ ਗੱਲ ਹੈ। ਪਰ ਮੈਂ ਇੱਕ ਤੁਹਾਨੂੰ ਇਹ ਕਹਿਣਾ ਚਾਹੂੰਗਾ, ਕਿਸਾਨ ਦਾ ਮੁੱਦਾ ਜ਼ਰੂਰ ਇੱਕ ਰੱਖਿਆ ਕਰੋ ਨਾਲ, ਜਿਸ ਤਰ੍ਹਾਂ ਵੀ ਆਪਣੇ ਜਵਾਬ ਇੱਕ ਵਾਰ ਰੱਖੋ, ਦੋ ਵਾਰ ਰੱਖੋ, ਤੁਹਾਡੀ ਮਰਜ਼ੀ ਹੈਗੀ ਹੈ। ਪਰ ਮੈਂ ਇਹ ਚਾਹੂੰਗਾ ਕਿ ਜੋ ਮੈਂ ਇਹ ਕਹਿਣਾ ਚਾਹੂੰਗਾ ਕਿਸਾਨ ਦੇ ਪਿੱਛੇ, ਜਿਹੜੀ ਆਪਣੀਆਂ ਸਿਆਸਤਦਾਨ ਅਕਾਲੀ, ਕਾਂਗਰਸ ਜਾਂ ਆਮ ਪਾਰਟੀ ਹੈ, ਇਹਨਾਂ ਨੂੰ ਆਪਣੀ ਸਿਆਸਤ ਤੋਂ ਛੱਡ ਕੇ ਤੇ ਕਿਸਾਨਾਂ ਦੇ ਪਿੱਛੇ ਲੱਗਣਾ ਚਾਹੀਦਾ, ਜੋ ਪਬਲਿਕ ਸੜਕਾਂ ਦੇ ਬੈਠੀ, ਉਹਨਾਂ ਬਾਰੇ ਸੋਚਣਾ ਚਾਹੀਦਾ ਹੈ। ਕਿਉਂ ਕਿ ਇਹ ਆਪਣੀਆਂ ਰੋਟੀਆਂ ਸੇਕ ਰਹੇ ਆਮ ਪਾਰਟੀ ਕਾਂਗਰਸ ਨੂੰ, ਤਾਂ ਜਾਂ ਅਕਾਲੀਆਂ ਦੇ ਪਿੱਛੇ ਲੱਗੀ ਰਹਿੰਦੀ, ਅਕਾਲੀ ਕਾਂਗਰਸ ਦੇ ਪਿੱਛੇ ਲੱਗੀ, ਇਹਦਾ ਕੋਈ ਮੀਨਿੰਗ ਨਹੀਂ ਹੈਗਾ। ਇਹ ਮੀਨਿੰਗ ਆਪਣੇ ਆਪਣੇ ਵਾਸਤੇ ਕਰ ਰਹੀ, ਕਾਂਗਰਸ ਕਿਸਾਨਾਂ ਵਾਸਤੇ ਕੁਛ ਨਹੀਂ ਕਰ ਰਿਹਾ, ਇਹ ਨਾ ਆਵਾਮ ਵਾਸਤੇ ਕਰ ਰਹੇ ਆ, ਕਿਸੇ ਆਵਾਮ ਵਾਸਤੇ ਕਿਸੇ ਪਾਰਟੀ ਨੇ ਕੁਛ ਨਹੀਂ ਅੱਜ ਤੱਕ ਕੀਤਾ, ਸਿਰਫ ਆਪਣੀਆਂ ਰੋਟੀਆਂ ਸੇਕੀਆਂ ਤੇ ਆਪਣੀਆਂ ਵੋਟਾਂ ਦੀਆਂ, ਆਪਣੀਆਂ ਚਿਹਰਾਂ ਦੀ ਖਾਤਰ, ਜੋ ਇਹਨਾਂ ਨੂੰ ਕਹਿੰਦੇ ਚਿਹਰੇ ਸਵੇਰੇ ਦੇ ਦਿਓ, ਜੋ ਮਰਜ਼ੀ ਕਰਾ ਲਓ ਕਹਿੰਦੇ,
बीजेपी ने पंजाब नू पूरे नू मारने की कोशिश की आ जो पब्लिक उथे रह रही जिहड़ा भी वर्कर है जिदा बिजनेसमैन है आड़ती आ जां वर्कर आ जां ਜੋ ਬੜਾ ਬੰਦਾ ਕਿਸਾਨ ਨੂੰ ਤਾਂ ਮਾਰਨ ਦੀ ਕੋਸ਼ਿਸ਼ ਕੀਤੀ ਆ ਉਹਦੇ ਬਾਅਦ ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਦੂਸਰਾ ਮੇਰੀ ਗੱਲ ਇਹ ਆ ਕਿ SPS ਜੋ SGPC ਦੀ ਇਲੈਕਸ਼ਨ ਦੀ ਗੱਲ ਬਾਤ ਚੱਲ ਰਹੀ ਹੈਗੀ ਆ ਮੇਰਾ ਉਹਦੇ ਵਿੱਚ ਵਿਚਾਰ ਹੈ ਮੇਰਾ ਸੁਝਾਅ ਇਹ ਆ ਕਿ ਇਲੈਕਸ਼ਨ ਨਹੀਂ ਹੋਣੀ ਚਾਹੀਦੀ SGPC ਦੀ ਉਹਦੇ ਵਿੱਚ ਜੋ ਗੁਰਸਿੱਖ ਬੰਦੇ ਆ ਅੰਮ੍ਰਿਤਧਾਰੀ ਆਦਮੀ ਆ ਉਹਨਾਂ ਨੂੰ ਸਿਲੈਕਸ਼ਨ ਕਰਨੀ ਚਾਹੀਦੀ ਆ ਇਹ ਨਹੀਂ ਕਿ ਇੱਕ ਦੂਜੇ ਦੀ ਲੱਤ ਖਿੱਚਣੀ ਚਾਹੀਦੀ ਉਹਨੂੰ ਪੋਲਿਟਿਕਸ ਦੇ ਵਿੱਚ ਨਹੀਂ ਜਾਣਾ ਚਾਹੀਦਾ ਉਹਨੂੰ ਸਿਰਫ ਇੱਕ ਧਰਮ ਦੇ ਪਿੱਛੇ ਰਹਿਣਾ ਚਾਹੀਦਾ ਪੰਥ ਦਾ ਬਣ ਕੇ ਰਹਿਣਾ ਚਾਹੀਦਾ ਨਾ ਕਿ ਆਪਣੀਆਂ ਪੋਲਿਟਿਕਸ ਜਾ ਕੇ ਰੋਟੀਆਂ ਸੇਕੇ ਤੇ ਪੰਥ ਦੇ ਪਿੱਛੇ ਕੰਮ ਕਰੇ ਉਹ ਦੋ ਕੰਮ ਨਹੀਂ ਕਰਨੇ ਚਾਹੀਦੇ ਇੱਕ ਕੰਮ ਕਰਨਾ ਚਾਹੀਦਾ ਉਹਨੂੰ ਉੱਥੇ ਸਿੱਖ ਦੇ ਜੋ ਗੁਰੂ ਗੁਰਦੁਆਰਿਆਂ ਦੇ ਵਿੱਚ ਬਗੈਰ ਅੰਮ੍ਰਿਤਧਾਰੀ ਔਰ ਸਿੱਖ ਆਦਮੀ ਤੋਂ ਬੰਦੇ ਅੰਦਰ ਕੋਈ ਵੀ ਉਹਦੇ ਵਿੱਚ ਉਹਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ ਔਰ ਕਿਸੇ ਦੀ ਇਨਵੋਲਵਮੈਂਟ ਹੁੰਦੀ ਆ ਤਾਂ ਉਹ ਬਰਦਾਸ਼ਤ ਨਹੀਂ ਕਰ ਸਕਦੇ ਇਹ ਇੱਕ ਜਰੂਰੀ ਮੈਸੇਜ ਆ ਸਾਰੀ ਸੰਗਤ ਲਈ ਸਿੱਖ ਪੂਰੀ ਸਿੱਖ ਸੰਗਤ ਵਾਸਤੇ ਜੋ ਵੀ ਉੱਥੇ ਸੁਣ ਰਹੇ ਆ ਕਿ ਇਹਨਾਂ ਨੂੰ ਸਿਲੈਕਸ਼ਨ ਕਰਨੀ ਚਾਹੀਦੀ ਨਾ ਕਿ ਇਲੈਕਸ਼ਨ ਕਰਨੀ ਚਾਹੀਦੀ ਜੀ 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 ਬਹੁਤ ਇੰਪੋਰਟੈਂਟ ਤੁਸੀਂ ਪੁਆਇੰਟ ਰੱਖਿਆ ਥੈਂਕ ਯੂ ਸੋ ਮੱਚ ਤੁਹਾਡੀ ਕਾਲ ਲਈ ਸਸਿਕਾ ਜੀ ਬਹੁਤ ਬਹੁਤ ਸ਼ੁਕਰੀਆ ਸਸਿਕਾਲ ਅਫਕੋਰਸ ਇਸ ਚੀਜ਼ ਨੂੰ ਲੈ ਕੇ ਜਿੱਥੇ ਆਪਾਂ ਯੂਨਾਈਟਿਡ ਸਟੇਟਸ ਜਾਂ ਅਬਰੋਡ ਕੰਟਰੀਜ਼ ਅਤੇ ਕਮਿਊਨਿਟੀਜ਼ ਦੀ ਗੱਲ ਕਰਦੇ ਹਾਂ ਜਿੱਥੇ ਸਾਡੀ ਜੜ੍ਹਾਂ ਹੈਗੀਆਂ ਜਿੱਥੇ ਸਾਡਾ ਦਿਲ ਜੁੜਿਆ ਹੋਇਆ ਉਹਦੀ ਵੀ ਗੱਲ ਕਰਨੀ ਬਹੁਤ ਹੀ ਇੰਪੋਰਟੈਂਟ ਹੈ ਅਤੇ ਕਿਸਾਨਾਂ ਦੇ ਮਸਲੇ 'ਤੇ ਤਾਂ ਹਮੇਸ਼ਾ ਸਾਡੀ ਫੋਕਸ ਸਾਡੀ ਪ੍ਰਾਇਓਰਟੀ ਰਹੇਗੀ ਆਮ ਗਲੈਡ ਕਿ ਕਾਲਰ ਨੇ ਕਾਲ ਕਰਕੇ SGPC ਇਲੈਕਸ਼ਨਸ 'ਤੇ ਵੀ ਕਮੈਂਟ ਦਿੱਤਾ ਬਿਕੋਜ਼ ਇਹ ਵੀ ਬਹੁਤ ਇਸ ਵੇਲੇ ਆਪਾਂ ਕਹਿ ਸਕਦੇ ਹਾਂ ਵੱਡੇ ਲੈਵਲ 'ਤੇ ਇਹ ਚੀਜ਼ ਪਲੇ ਆਊਟ ਹੋ ਰਹੀ ਹੈ ਦੇਖਦੇ ਹਾਂ ਕਿਸ ਪਾਸੇ ਜਾਂਦੀ ਹੈ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹੈਲੋ ਸਤਿ ਸ਼੍ਰੀ ਅਕਾਲ ਜੀ ਦੱਸੋ ਤੁਹਾਡੇ ਕੀ ਵਿਚਾਰ ਹਨ ਮੈਂ ਲੋਂਗਲੈਂਡ ਤੋਂ ਸੁਖਿੰਦਰ ਸਿੰਘ ਵਿਦੇਸ਼ਾ ਬੋਲ ਰਿਹਾ ਜੀ ਜੀ ਸਤਿ ਸ਼੍ਰੀ ਅਕਾਲ ਮੈਂ ਅਸ਼ਮਿਤਾ ਜੀ ਮੈਂ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਸਮੇਂ-ਸਮੇਂ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਲੈ ਕੇ ਆਉਂਦੇ ਹੋ ਜਸ ਪੰਜਾਬੀ ਟੀਵੀ ਤੇ ਆਪਣੀ ਕਮਿਊਨਿਟੀ ਨੂੰ ਤੁਸੀਂ ਅਵੇਅਰ ਕਰਦੇ ਰਹਿੰਦੇ ਹੋ ਤੇ ਇੱਕ ਮੈਂ ਸੁਝਾਅ ਦੇਣਾ ਚਾਹਾਂਗਾ ਕਿ ਤੁਸੀਂ ਇੱਥੋਂ ਦੀ ਜਿਹੜੀ ਨਵੀਂ ਜਨਰੇਸ਼ਨ ਆ ਜਿਵੇਂ ਗੁਰਸਿੱਖ ਬੱਚੇ ਨੇ ਜੀ ਉਹਨਾਂ ਨੂੰ ਆਪਣਾ ਪਲੇਟਫਾਰਮ ਥੋੜਾ ਦਿਓ ਜੀ ਕਿਉਂਕਿ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਵਿੱਚ ਆਣ ਕੇ ਤੇ ਇੱਥੇ ਅੱਗੇ ਆਉਣ ਕਿਉਂਕਿ ਉਹਨਾਂ ਨੂੰ ਇੱਥੋਂ ਦੇ ਜੰਪਲ ਨੇ ਉਹਨਾਂ ਨੂੰ ਇੱਥੋਂ ਦੀ ਪੋਲਿਟਿਕਸ ਦਾ ਵੀ ਪਤਾ ਹੈਗਾ ਤੇ ਉਹ ਇੱਥੋਂ ਦਾ ਸਭ ਕੁਝ ਜਾਣਦੇ ਆ ਕਿ ਇੱਥੋਂ ਦੇ ਪੜ੍ਹੇ ਲਿਖੇ ਆ ਜੀ ਇਹ ਮੈਂ ਬੇਨਤੀ ਤੁਹਾਡੇ ਅੱਗੇ ਜ਼ਰੂਰ ਕਰਾਂਗਾ ਬਾਕੀ ਤੁਸੀਂ ਬਹੁਤ ਹੀ ਵਧੀਆ ਪ੍ਰੋਗਰਾਮ ਲੈ ਕੇ ਆਉਂਦੇ ਹੋ ਕਿਉਂਕਿ ਕਰੰਟ ਅਫੇਅਰ ਜਿਹੜੇ ਹੈਗੇ ਨੇ ਇੱਥੋਂ ਦੇ ਵੀ ਤੁਸੀਂ ਜਿਵੇਂ ਸਾਰੀ ਇਲੈਕਸ਼ਨ ਦੇ ਵਿੱਚ ਤੁਸੀਂ ਆਪਣੇ ਸਾਰੇ ਕਮਿਊਨਿਟੀ ਨੂੰ ਤੁਸੀਂ ਜਾਗਰੂਕ ਕਰਦੇ ਰਹੇ ਹੋ ਕਿੱਧਰ ਤੁਸੀਂ ਵੋਟ ਪਾਉਣੀ ਆ ਕਿੱਧਰ ਨਹੀਂ ਪਾਉਣੀ ਜਾਂ ਤੁਸੀਂ ਸਮੇਂ-ਸਮੇਂ ਤੇ ਜਿਹੜੇ ਅਨਾਲਿਸਿਸ ਕਰਦੇ ਨੇ ਪੋਲੀਟਿਕਸ਼ੀਅਨ ਉਹਨਾਂ ਨੂੰ ਤੁਸੀਂ ਲੈ ਕੇ ਆਉਂਦੇ ਰਹੇ ਹੋ ਤੇ ਦੂਸਰੀ ਮੈਂ ਗੱਲ ਇਹ ਕਹਿਣੀ ਚਾਹਾਂਗਾ ਕਿ ਇੱਕ ਤੁਸੀਂ ਇੱਕ ਪ੍ਰੋਗਰਾਮ ਜ਼ਰੂਰ ਲੈ ਕੇ ਆਇਆ ਕਰੋ ਜਿਹੜੀ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਫਰਾਡਸ ਵਗੈਰਾ ਨੇ ਜਿਵੇਂ ਅਬਿਊਜ਼ ਵਗੈਰਾ ਨੇ ਉਹਨਾਂ ਨੂੰ ਤੁਸੀਂ ਬਿਲਕੁਲ ਬਿਲਕੁਲ ਐਬਸੋਲੂਟਲੀ ਥੈਂਕ ਯੂ ਸੋ ਮਚ ਬਿੰਦੇਸ਼ਾ ਜੀ ਤੁਸੀਂ ਜੋ ਇਹ ਯੂਥ ਦੇ ਬਾਰੇ ਖਾਸ ਕਰਕੇ ਜਿੱਥੇ ਗੁਰਦੁਆਰਿਆਂ ਦੀ ਕਮੇਟੀ ਦੀ ਗੱਲ ਆਉਂਦੀ ਹੈ ਬਹੁਤ ਇੰਪੋਰਟੈਂਟ ਤੁਸੀਂ ਗੱਲ ਮੈਨਸ਼ਨ ਕੀਤੀ ਹੈ ਬਿਕੋਜ਼ ਯੂ ਨੋ ਹਮੇਸ਼ਾ ਸੁਣਨ ਨੂੰ ਮਿਲਦਾ ਕਿ ਗੁਰਦੁਆਰਿਆਂ ਦੇ ਵਿੱਚ ਯੂਥ ਨੂੰ ਕਿਸ ਤਰ੍ਹਾਂ ਹੋਰ ਜੋੜਿਆ ਜਾਏ ਕਿ ਉਹ ਹਟ ਰਹੇ ਆ ਗੁਰਦੁਆਰਿਆਂ ਦੇ ਵਿੱਚ ਐਂਡ ਤੁਸੀਂ ਜਦੋਂ ਇਹਦੀ ਗੱਲ ਕਰਦੇ ਆਫਕੋਰਸ ਉਹਨਾਂ ਨੂੰ ਤੁਸੀਂ ਬਾਣੀ ਦੇ ਨਾਲ ਕੀਰਤਨ ਦੇ ਨਾਲ ਅਤੇ ਆਪਾਂ ਜੋੜਨਾ ਹੀ ਜੋੜਨਾ ਹੈ ਆਫਕੋਰਸ ਉਹ ਸਾਡਾ ਕਲਚਰ ਹੈ ਸਾਡਾ ਇਤਿਹਾਸ ਹੈ ਬਟ ਜੋ ਕਮੇਟੀਆਂ ਦੇ ਵਿੱਚ ਡਿਸੀਜਨ ਮੇਕਿੰਗ ਹੁੰਦੀ ਹੈ ਉੱਥੇ ਵੀ ਉਹਨਾਂ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਐਂਡ ਆਈ ਥਿੰਕ ਇਸ ਪਾਸੇ ਸਾਨੂੰ ਸਾਰਿਆਂ ਨੂੰ ਕੁਝ ਕੰਮ ਕਰਨਾ ਪੈਣਾ ਸੋ ਥੈਂਕ ਯੂ ਫੋਰ ਯੂਰ ਸੁਜੈਸ਼ਨ ਬਿੰਦੇਸ਼ਾ ਜੀ ਇਸ ਚੀਜ਼ 'ਤੇ ਜ਼ਰੂਰ ਆਪਾਂ ਹੋਰ ਡਿਸਕਸ਼ਨ ਕਰਾਂਗੇ ਸੋ ਇਸ ਚੀਜ਼ ਨੂੰ ਲੈ ਕੇ ਆਈ ਥਿੰਕ ਆਪਾਂ ਬਹੁਤ ਵੱਡੇ ਲੈਵਲ 'ਤੇ ਡਿਸਕਸ਼ਨ ਕਰ ਸਕਦੇ ਹਾਂ ਬਟ ਜਿੱਥੇ ਯੂਥ ਦੀ ਅਤੇ ਖਾਸ ਕਰਕੇ ਫੀਮੇਲ ਇਨਵੋਲਵਮੈਂਟ ਦੀ ਸਾਡੇ ਗੁਰਦੁਆਰਿਆਂ ਦੇ ਵਿੱਚ ਤੁਹਾਡੇ ਕੀ ਖਿਆਲ ਹਨ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਯੂਥ ਹੋਰ ਇਨਵੋਲਵ ਹੋ ਸਕਦੀ ਹੈ ਨਾ ਕਿ ਸਿਰਫ ਬਾਣੀ ਦੇ ਨਾਲ ਕੀਰਤਨ ਦੇ ਨਾਲ ਬਟ ਡਿਸੀਜਨ ਮੇਕਿੰਗ ਦੇ ਨਾਲ ਕਿ ਗੁਰਦੁਆਰਾ ਉਸ ਲੋਕਲ ਕਮਿਊਨਿਟੀ ਦੇ ਵਿੱਚ ਸੰਗਤ ਦੇ ਵਿੱਚ ਕਿਸ ਤਰ੍ਹਾਂ ਅੱਗੇ ਵੱਧ ਰਿਹਾ ਕੀ ਆਪਾਂ ਨੈਕਸਟ ਸਟੈਪ ਲੈਣਾ ਹੈ ਇਹ ਚੀਜ਼ ਦੇ ਵਿੱਚ ਯੂਥ ਅਤੇ ਅਫਕੋਰਸ ਫੀਮੇਲ ਇਨਵੋਲਵਮੈਂਟ ਜ਼ਰੂਰ ਹੋਣੀ ਚਾਹੀਦੀ ਹੈ ਇਹਦੇ ਬਾਰੇ ਹੋਰ ਗੱਲ ਇਸ ਤਰ੍ਹਾਂ ਜਾਰੀ ਰਹੇਗੀ ਬ੍ਰੇਕ ਤੋਂ ਬਾਅਦ
ब्रेक तो बाद एक बार फिर सारे का स्वागत। अज इस प्रोग्राम विच मैं तुहाडे तो सुनना चाहनी हाँ, ये बिल्कुल ओपन फोरम ओपन डिस्कशन आप रखनी है, हर मंडे इस तरह होएगा। तुसी कॉल करके सानू दसो कि तुहाडी कम्यूनिटी विच की वड्डे मुद्दे हैं, किस तरह उन्होंने आप कवर कर सकते हैं, तो की तुसी इस मंच से सुनना चाहते हो वेखना चाहते हो, इस चीज़ से ही साडी गल हो रही है। जरूर कॉल करके साडे नाल जुड़ो तो अपनी गल रखो। कुछ कॉलर साडे नाल जुड़ चुके हैं, सुन लेंगे उन्होंने विचार। सत श्री अकाल, तुसी ऑन एयर हो। हेलो, हाँ जी, हेलो जी, सत श्री अकाल जी, हेलो, सत श्री अकाल जी, सत श्री अकाल, सत श्री अकाल जी, हाँ जी, सत श्री अकाल जी, क्या हाल चाल जी, अस्मिता जी, सब बड़ी प्यार रही है, सब ठीक, सब ठीक। तुसी दसो अज जो आपां ये ओपन डिस्कशन रखी है, जिथे मैं तुहाडे तो सुनना चाहती हूँ कि तुहाडे की विचार हैं उन्होंने बारे, तुसी की सानू दस सकते हो, तुहाडी लोकल कम्यूनिटी विच किस तरह के मुद्दे तुसी सुनना पसंद करोगे इस मंच ते? हाँ जी, जिस पंजाबी के जो मुद्दे होंगे बड़े इंटरस्टिंग होंगे तो मैं इस करके हमेशा ही सुनता है कि थोड़ा एक यंगर परस्पेक्टिव जी हमेशा गुस्सा में आता, मैं लगता है कि एक यंगर सोच सामने आती है। तो हम अजकल का जरा है जिदा हम आप प्रेसिडेंशियल इलेक्शन को काफ़ी पिछले गल करते रहे, मैं आप जी का मुद्दा वो सुनता रहा, हूँ तो इलेक्शन कंप्लीट हो गए हैं तो मौसम चेंज होया, इतों की ठंड शुरू हो गई है, कोरोना का जरा कहते थर्ड वेव जी आ गई है करके गिनती बहुत ज्यादा बढ़ रही है, तो उस सब्जेक्ट की काफी चिंता मैंने नजर आई आस पास। मैं गुरगड्डी अपना जरा दिवाली सी बंदी छोड़ दिवस जरा सी, मैं उस गुरुद्वारे गया सी, मैं लगे वास्ते की 300-400 बंद का घट होना है, बहुत सारी कारा खड़िया सी और मैं इस तरह लग्या कि 90% लोगों ने मास्क नहीं पाए हुए थे, ते कुछ लोग फायर वर्क वगैरह कर रहे थे, तो मैनू इस गल का बड़ा फील होया कि क्योंकि हूँ सारे में इतनी ठंड हैगी और सारे लोग प्रिकॉशन नहीं लै रहे, या तो यूज टू हो गए हैं कि जो होगा देखी जाएगी, तो प्रिकॉशन ना लेने करके क्योंकि बहुत ज्यादा COVID-19 फैल सकता है, मैंने इस गल का बड़ा डर सी जी। सो मैं जरूर चाहवागा कि इस सब्जेक्ट से सारे ये बिल्कुल इस तरह ना सोचे कि भाई इम्यून हो गए हैं, क्योंकि वैक्सीन अजे भी मैंने लगता है कुछ हफ्ते लगेंगे, तब तक जो आएगा डिस्ट्रीब्यूट होएगा अभी उसे टाइम लगेगा जी। तो मैं तो सारे का यही कहना कि सारे अपना पूरा इस साल का टीका जरूर लगवाओ और देसी जी मेडिसिन है वो जरूर अपने घर रखो एंड भीड़ भड़के तो बचो और अपने आप को प्रोटेक्ट करके रखो, क्योंकि इस बंदे को भी अगर फैमिली हो जाएगा तो सारी फैमिली वास्ते मुश्किल हो जाएगी जी। जी जी बिल्कुल बिल्कुल, एंड एक बंदे तो ये चीज़ किस तरह यू नो हज़ारा दे विच फैल सकती है सानू पता है, आप देखते आ रहे हैं किस तरह खास करके यूनाइटेड स्टेट्स विच ये महामारी फैली है। आई थिंक इनू लैके ऑफकोर्स आप जरूर कवरेज देंदे रहेंगे, खास करके वैक्सीन किस तरह डिवेलप होर फर्दर होंगी है तो डिस्ट्रीब्यूट होंगी वो बारे भी बहुत जानकारी जरूर प्रोवाइड करेंगे। थैंक यू सो मच थोड़ी कॉल ले, अप्रीशिएट योर फीडबैक, इस चीज़ में जरूर अब अपनावे एज बेस्ट इज पॉसिबल। सत श्रीकाल, तुसी ऑन एयर हो। हाँ जी, सत श्रीकाल, सत श्रीकाल जी, दसो। हाँ जी, वेलकम डॉक्टर साहब, की हाल है? चढ़दी कला जी, बहुत धन्यवाद तुहाडा, बड़े अच्छे चीज लेके आने हो जी, ते एजुकेशनल आ ते मैं तो दो ही बेनती करनी है ने जी। पहली गल तो ये पहले कल ने मेंशन कर भी दिता कि जेडे COVID-19 आ इट्स गोइंग विद एक्सपोनेंशियल ग्रोथ जी, ते 2,50,000 तो ऊपर बंदे ऑलरेडी पास्ट हुए, ते 11 मिलियन तो इन्फेक्शन ज्यादा हो गया एंड दुनिया सब तो ज्यादा हो रही है, उदे रीजन ने मैं दो किस्म की वायरस कहना, एक पोलिटिकल वायरस है, एक कोरोना वायरस जी। जी पोलिटिकल वायरस है वो ज्यादा डेंजरस है इस वक्त जी, बिल्कुल, क्योंकि एक बड़े लिम्बो दे विच ने जो प्रेजिडेंट इलेक्ट है वो कुछ नहीं कर सकता अंटिल 20th, तो दूसरा जो बंदा पता है, I'm a scientist. जी। मैं डीपली इनवॉल्व हाँ दो चीजा दे विच, एक तो एजुकेशन दे विच, मैं अमेरिकन टीवी ते भी अमेरिकन रेडियो स्टेशन ते पेपर मेरे आर्टिकल आ रहे ने, मेरी बुक भी पब्लिश हो गई है जी, ते ओदे विच जिहड़ा अज मेंशन कीता ना कोरोना वायरस दा आउट, जिस दिन इन्हां ने चाइना वालिया ने डिकलेयर कीता सीगा कि इहदी जिहड़ी शेयर्ड जेनेटिक सीक्वेंस आ जी
ਕੋਰੋਨਾ ਵਾਇਰਸ ਦੀ ਉਹ ਆਈ ਸੀਗੀ ਲਟਨੀ ਡਬਲ ਚੈੱਕ 12 ਜਨਵਰੀ ਨੂੰ। ਅੱਛਾ ਜੀ। ਤੇ ਜਿਹੜੇ ਮੋਡਰਨਾ ਵਾਲੇ ਆ ਉਹਨਾਂ ਨੇ ਉਸੇ ਦਿਨ ਹੀ ਡਾਊਨਲੋਡ ਕਰ ਲਏ ਸੀ ਜੀ। ਇਹ ਬਲੂ ਪ੍ਰਿੰਟ ਹੁੰਦਾ ਨਾ ਜੀ, ਤੇ ਮੈਂ 13 ਤਰੀਕ ਨੂੰ ਡਾਊਨਲੋਡ ਕੀਤਾ। ਅੱਛਾ ਜੀ। ਸੋ ਸਿੰਸ ਦੈਨ ਆਈ ਐਮ ਇਨਵੋਲਵਡ ਇਨ ਇਟ ਜੀ, ਡਾਇਰੈਕਟਲੀ ਇਨਡਾਇਰੈਕਟਲੀ। ਤੇ ਐਜ਼ ਅ ਸਾਇੰਟਿਸਟ ਆਈ ਬਲੀਵ ਦੈਟ ਇਟ ਕੈਨ ਬੀ ਵੈਰੀ ਇਫੈਕਟਿਵ ਤੇ ਪ੍ਰੋਪਰਲੀ ਹੈਂਡਲਡ ਜੀ, ਤੇ ਸਾਈਡ ਇਫੈਕਟਸ ਨਾ ਹੋਣ ਦੇ ਜ਼ਿਆਦਾ। ਤੇ ਮੈਂ ਦੇਖਦੀ ਤੁਹਾਨੂੰ ਇਹ ਕਰਨੀ ਆ ਕਿ ਟਾਈਮ ਟੂ ਟਾਈਮ ਆਈ ਵੁਡ ਵਾਲੰਟੀਅਰ ਆ ਕਿ ਜਿੰਨਾ ਵੀ ਸਾਨੂੰ ਪਤਾ, ਸਾਇੰਸ ਨੂੰ ਪਤਾ, ਮੈਨੂੰ ਤਾਂ ਮੈਂ ਇੱਕ ਪਾਰਟ ਆਫ ਦੈਟ ਗਰੁੱਪ ਆ, ਤੇ ਉਹਦੇ ਲਈ ਨਾ ਪਬਲਿਕ ਨੂੰ ਅਵੇਅਰ ਕਰਨ ਦੀ ਬੜੀ ਲੋੜ ਹੈ, ਐਜੂਕੇਸ਼ਨ ਦੀ ਬਹੁਤ ਲੋੜ ਹੈ। ਫੋਰ ਇੰਸਟੈਂਸ ਜਾਣੇ ਆ ਅਸੀਂ ਕੱਠ ਦੇ ਵਿੱਚ, ਲੋਕਾਂ ਦੇ ਮਾਸਕ ਪਾਈ ਹੋਈ ਆ ਪਰ ਨੱਕ ਨੰਗਾ ਵਾ, ਤੇ ਉਹਦਾ ਕੀ ਫਾਇਦਾ ਹੋਇਆ? ਕੋਈ ਫਾਇਦਾ ਨਹੀਂ ਹੈ, ਬਿਲਕੁਲ ਨਹੀਂ। ਉਹਦੇ ਬੁੱਕ ਦੇ ਵਿੱਚ ਜਿਹੜਾ ਫਰੰਟ ਪੇਜ ਨਾ, ਟਾਈਟਲ ਪੇਜ, ਉਹ 'ਚ ਮੈਂ ਗਲੋਬ ਦੇ ਉੱਪਰ ਮਾਸਕ ਪਾ ਕੇ ਸਟਾਰਟ ਕੀਤਾ ਹੋਇਆ। ਬਾਈ ਦਾ ਵੇ ਆਪਣਾ ਟਾਈਮ ਇੰਨਾ ਹੈ ਨੀਗਾ, ਮੈਂ ਤੁਹਾਨੂੰ ਆਪਦੀ ਵੈਬਸਾਈਟ ਦੇ ਦਿੰਦਾ, ਜਿਹਨਾਂ ਲੋਕਾਂ ਨੇ ਉਹਦਾ ਫਾਇਦਾ ਉਠਾਉਣਾ ਹੋਵੇ ਨਾ, ਇਹ ਫ੍ਰੀ ਆ, ਮੇਰੇ ਬੁੱਕਸ ਵੀ ਫ੍ਰੀ ਨੇ। ਤੇ ਉਹ ਹੈਗਾ www preventionofcoronavirus.com ਜੀ, preventionofcoronavirus.com, ਉਹ ਤੋਂ ਇਨਫੋਰਮੇਸ਼ਨ ਲੈ ਸਕਦੀ ਆ। ਇੱਕ ਹੁਣੇ ਹੀ ਜਿਹੜੀ ਸਾਇੰਸ ਡਿਵੈਲਪ ਕਰ ਰਿਹਾ, ਸੈਕੰਡ ਪਾਰਟ ਆਫ ਮਾਈ ਸਟੱਡੀ ਇਜ਼ ਨਿਊਟ੍ਰੀਸ਼ਨਲ ਇਮਨੋਲੋਜੀ ਜੀ। ਤੁਸੀਂ ਆਪਦੇ ਆਪ ਵੀ ਆਪਦੇ ਨੂੰ ਤਕੜਾ ਰੱਖ ਸਕਦੇ ਹੋ ਜੀ, ਤੁਹਾਡੀ ਇਮਿਊਨਿਟੀ ਆਪ ਕਾਇਮ ਰੱਖ ਸਕਦੇ ਹੋ ਜੀ। ਉਹਦੇ ਟੈਕਨੀਕਸ ਨੇ, ਤੇ ਉਹ ਮੈਂ ਬੁੱਕ ਦੇ ਵਿੱਚ ਵੀ ਲਿਖੀਆਂ, ਤੇ ਟਾਈਮ ਟੂ ਟਾਈਮ ਇਸ ਨੂੰ ਮੈਂ ਪ੍ਰਮੋਟ ਵੀ ਕਰ ਰਿਹਾ ਥਰੂ ਦੀ ਮੀਡੀਆ ਜੀ। ਸੋ ਮੇਰੀਆਂ ਸੇਵਾਵਾਂ ਹਾਜ਼ਰ ਨੇ, ਤੇ ਫਾਰ ਦੀ ਸੇਕ ਆਫ ਹਿਊਮੈਨਿਟੀ, ਸਰਵਾਦੇ ਭਰੇ ਲਈ। ਮੇਰੇ ਕੋਲ ਤੁਹਾਡੇ ਲਈ ਸਿਰਫ ਇੱਕ ਕੁਐਸਚਨ ਹੈਗਾ ਡਾਕਟਰ ਸਰਾਉਂ, ਬਿਕੋਜ਼ ਤੁਸੀਂ ਇਸ ਚੀਜ਼ ਨੂੰ ਸਾਨੂੰ ਦੱਸਿਆ ਕਿ ਜਿਸ ਦਿਨ ਪਿਛਲੇ ਜਨਵਰੀ ਜਦੋਂ ਇਸ ਵਾਇਰਸ ਦੀ ਡੀਐਨਏ ਸੀਕੁਐਂਸਿੰਗ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਇਹਦੇ ਮਤਲਬ ਮੇਕਅਪ ਦਾ, ਹਾਂਜੀ, ਨਕਸ਼ਾ ਇੱਕ ਤਰ੍ਹਾਂ ਦਾ ਰਿਲੀਜ਼ ਹੋਇਆ ਸੀ, ਉਸ ਚੀਜ਼ ਨੂੰ ਮਡਰਨਾ, ਜਿਨ੍ਹਾਂ ਨੇ ਅੱਜ ਹੀ ਆਪਣੀ ਵੈਕਸੀਨ ਦੀ ਅਨਾਊਂਸਮੈਂਟ ਕੀਤੀ ਹੈ, ਇਸ ਫਾਰਮਾਸਿਊਟੀਕਲ ਕੰਪਨੀ ਨੇ, ਉਹਨਾਂ ਨੇ ਇਹਨੂੰ ਡਾਊਨਲੋਡ ਕਰਕੇ ਇਹਦੇ 'ਤੇ ਕੰਮ ਸ਼ੁਰੂ ਕੀਤਾ। ਤੁਸੀਂ ਵੀ ਉਸ ਵੇਲੇ ਇਸ ਚੀਜ਼ ਨੂੰ ਡਾਊਨਲੋਡ ਕਰਕੇ ਇਹਦੇ 'ਤੇ ਕੰਮ ਸ਼ੁਰੂ ਕੀਤਾ, ਇੱਕ ਸਾਇੰਟਿਸਟ ਹੋਣ ਦੇ ਨਾਤੇ, ਜਿਸ ਤਰ੍ਹਾਂ ਦੇ ਤੁਹਾਡੇ ਆਪਾਂ ਕਹਿ ਸਕਦੇ ਹਾਂ ਜੋ ਤੁਹਾਡੀ ਐਕਸਪਰਟੀਜ਼ ਹੈਗੀ ਇਸ ਏਰੀਆ ਦੇ ਵਿੱਚ, ਖਾਸ ਕਰਕੇ ਵੈਕਸੀਨ ਨੂੰ ਲੈ ਕੇ, ਕੋਈ ਇਸ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕੰਸਰਨਸ ਜਨਰਲ ਪਬਲਿਕ ਨੂੰ ਹੋਣੇ ਚਾਹੀਦੀ ਇਸ ਵੈਕਸੀਨ ਨੂੰ ਲੈ ਕੇ, ਜਾਂ ਜਦੋਂ ਇਸ ਚੀਜ਼ ਨੂੰ FDA ਕਲੀਅਰੈਂਸ ਮਿਲ ਜਾਂਦੀ ਹੈ, ਇਹ ਅਵੇਲੇਬਲ ਹੋ ਜਾਂਦੀ ਹੈ ਮਾਸ ਡਿਸਟ੍ਰੀਬਿਊਸ਼ਨ, ਮਾਸ ਕੰਸਮਪਸ਼ਨ ਲਈ, ਸਾਨੂੰ ਬੇਫਿਕਰ ਹੋ ਕੇ ਇਸ ਵੈਕਸੀਨ ਨੂੰ ਲੈਣਾ ਚਾਹੀਦਾ ਹੈ, ਤੁਹਾਡੇ ਖਿਆਲ 'ਚ? ਠੀਕ ਆ, ਸਟੱਡੀ ਹੋ ਰਹੀ ਆ, ਇਸ ਵਕਤ ਤਕਰੀਬਨ 39,000 ਪੀਪਲ ਹੈਵ ਬੀਨ ਵੈਕਸੀਨੇਟਡ ਸੋ ਫਾਰ ਜੀ, ਤੇ ਉਹਨਾਂ ਦੇ ਸਾਈਡ ਇਫੈਕਟਸ ਜ਼ਰੂਰ ਆਏ ਨੇ, ਅਬਾਊਟ 10% ਪੀਪਲ ਸ਼ੋਡ ਸਮ ਕੰਪਲੀਕੇਸ਼ਨਸ, ਸਮ ਪੇਨਸ, ਨੌਜ਼ੀਆ ਐਟਸੈਟਰਾ, ਪਰ ਦੇ ਆਰ ਮਾਈਨਰ ਐਂਡ ਦੇ ਰਿਕਵਰ ਪ੍ਰੀਟੀ ਫਾਸਟ, ਸਪੈਸ਼ਲੀ ਉਹ ਜਿਹੜਾ 30 ਡੇਜ਼ ਤੋਂ ਬਾਅਦ ਉਹਦੀ ਰੀਵੈਕਸੀਨੇਸ਼ਨ ਕਰਨੀ ਪੈਂਦੀ ਆ, ਉਸ ਵਕਤ ਸਿਮਟਮ ਅਪੀਅਰ ਹੋਏ ਸੀਗੇ, ਪਰ ਉਹ ਇੰਨੇ ਡੇਂਜਰਸ ਨਹੀਂ, ਕਿਉਂਕਿ ਜਦੋਂ ਸਾਇੰਸ ਦੇ ਵਿੱਚ ਨਾ ਜਾਂ ਮੈਡੀਕਲ ਸਾਇੰਸ ਦੇ ਵਿੱਚ ਲੋਕੀ ਦੇਖਦੇ ਵੀ ਇਹ ਜਿਹੜੀ ਪ੍ਰੋਡਕਟ ਆ ਇਹਦੇ ਬੈਨੀਫਿਟ ਜ਼ਿਆਦਾ ਨੇ ਸਾਈਡ ਇਫੈਕਟਸ ਨਾਲੋਂ, ਤਾਂ ਜਾ ਕੇ ਰਿਕਮੈਂਡ ਕਰਦੇ ਆ। ਸੋ ਜਦੋਂ ਉਹ ਸਟੱਡੀਜ਼ ਕੰਪਲੀਟ ਹੋ ਗਈਆਂ ਤੇ ਉਹਨਾਂ ਨੇ ਦੇਖ ਵੀ ਲਿਆ ਵੀ ਕਿੰਨੇ ਪਰਸੈਂਟ ਲੋਕੀ ਇਹਦੇ ਨਾਲ ਇਫੈਕਟ ਹੁੰਦੇ ਆ, ਜੇ 90% ਠੀਕ ਹੋ ਰਹੇ ਆ, 10% ਤੇ ਸਾਈਡ ਇਫੈਕਟਸ ਨੇ ਤੇ ਉਹ ਰਿਕਵਰ ਹੋ ਸਕਦੇ ਨੇ, ਦੈਨ ਇਟਸ ਵਰਥ ਵਿਦਆਊਟ ਐਨੀ ਹਿਸ ਕਿ ਇਹਨੂੰ ਯੂਟੀਲਾਈਜ਼ ਕੀਤਾ ਜਾ ਸਕਦਾ। ਪਰ ਇੱਕ ਗੱਲ ਜ਼ਰੂਰ ਆ ਕਿ ਮੈਂ ਯੂ ਨੋ ਆਈ ਹੈਵ ਟੂ ਬੀ ਵੈਰੀ ਅਪਸਟੈਂਟ ਔਨ ਦਿਸ, ਕਿ ਕੋਈ ਮੇਰੇ ਘਰ ਨਹੀਂ ਹੈ ਕਿ ਅੱਜ ਉਹ ਬਣ ਗਈ ਹੈ ਕੱਲ ਨੂੰ ਉਹ ਸ਼ੁਰੂ ਹੋ ਜਾਏਗੀ ਜੀ, ਇਸ ਨੂੰ 2-3 ਮਹੀਨੇ ਹਾਲੇ ਲੱਗਣੇ ਆ ਜੀ, ਸਟੱਡੀ ਕੰਪਲੀਟ ਕਰਨ ਲਈ 6 ਮਹੀਨੇ ਲੱਗਣਗੇ, ਕੋਈ 5 ਲੱਖ ਦੇ ਡੋਸਿਸ ਹੋ ਜਾਣਗੀਆਂ, ਪਰ USA ਦੇ ਵਿੱਚ 350 million ਪੀਪਲ ਹੈ, ਤੇ ਉਦੋਂ ਬਾਅਦ ਵਰਲਡ ਦੇ ਵਿੱਚ 7.5 billion ਪੀਪਲ ਨੇ, ਉਹਨਾਂ ਨੂੰ ਰੀਚ ਕਰਨ ਲਈ ਇਟ ਵਿਲ ਟੇਕ ਫਿਊ ਈਅਰਸ ਟੂ ਗੈਟ ਟੂ ਦੀ ਲਾਸਟ ਪੇਸ਼ੈਂਟਸ। ਸੋ ਅਸਾਂ ਨੂੰ ਹੋਪ ਹੋਣੀ ਚਾਹੀਦੀ ਆ, ਇਟਸ ਵਰਕਿੰਗ, ਆਈ ਐਮ ਵੈਰੀ ਇੰਥੂਸੀਆਸਟਿਕ ਅਬਾਊਟ ਇਟ, ਕੰਸਟੈਂਟਲੀ ਇਨ ਟੱਚ ਆ ਸਾਇੰਟਿਫਿਕ ਕਮਿਊਨਿਟੀ ਦੇ ਨਾਲ। ਸੋ ਇਸ ਨੂੰ ਜਦੋਂ ਵੀ ਅਪਰੂਵਲ ਹੋ ਗਈ, FDA ਦੇ 2 ਪਹਿਲੂ ਹੁੰਦੇ ਆ, ਕਿ ਮੈਂ ਫਾਰਮਾਕੋਲੋਜੀ ਪੜ੍ਹਾਈ ਆ, ਨੰਬਰ 1 ਇਟ ਸ਼ੁੱਡ ਬੀ ਐਫੀਸ਼ੀਐਂਟ, ਇਟ ਸ਼ੁੱਡ ਬੀ ਕਿਓਰੇਟਿਵ, ਦੂਸਰੀ ਇਟ ਸ਼ੁੱਡ ਬੀ ਵਿਦਆਊਟ ਐਨੀ ਸਾਈਡ ਇਫੈਕਟ ਜੀ। ਦੋਨੇ ਐਸਾ ਸਟੱਡੀ ਹੋ ਰਹੇ ਨੇ, ਜਿੱਥੇ ਤੱਕ ਇਫੈਕਟਿਵ ਜੀ ਆਲਰੇਡੀ ਕਹਿ ਚੁੱਕੇ ਹਾਂ,
ਮਡਰਨਾ ਨੇ ਕਲੇਮ ਕੀਤਾ 94.5% ਸਕਸੈਸ, ਤੇ ਦੂਜੇ ਫਾਈਜ਼ਰ ਵਾਲੇ ਨੇ ਕੀਤਾ ਕੋਈ 92% ਸਮਥਿੰਗ. ਜੀ ਜੀ ਜੀ. ਸੋ ਇਟਸ ਵਰਕਿੰਗ, ਆਈ ਨੋ ਐਗਜ਼ੈਕਟਲੀ. ਯੂ ਨੋ ਐਮ ਆਰ ਐਨ ਏ ਦੇ ਬੇਸ ਤੇ, ਜੈਨੇਟਿਕ ਦੇ ਬੇਸ ਤੇ, ਦੈਟਸ ਮਾਈ ਟੌਪ ਟ੍ਰੇਡ ਇਜ਼ ਇਨ. ਜੀ. ਐਮ ਆਰ ਐਨ ਏ ਜੋ ਤੁਹਾਡੇ ਸੀਕੁਐਂਸ ਲੱਭ ਕੇ ਉਸ ਨੂੰ ਤਿਆਰ ਕੀਤਾ, ਇਟਸ ਵੈਰੀ ਵੈਲ ਸਟ੍ਰਕਚਰਡ. ਸੋ ਇਸ ਨੂੰ ਸਾਨੂੰ ਹੁਣ ਕੀ ਅਸੀਂ ਕਰ ਸਕਦੇ ਹਾਂ ਪਰਸਨਲੀ, ਇਸ ਵਕਤ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ. ਵੀ ਕੈਨ ਡੂ ਦੈਟ ਥ੍ਰੀ ਫੋਰ ਡਿਫਰੈਂਟ ਵੇਜ਼. ਜਦੋਂ ਕਿਸੇ ਘੱਟ ਜਾਣਾ, ਪਲੀਜ਼ ਵੇਅਰ ਦੀ ਮਾਸਕ ਦੇ ਵੇਅਰ ਸ਼ੁੱਡ ਬੀ. ਯਾ. ਦੈਟ ਮੀਨ ਨੱਕ ਨੂੰ ਵੀ ਕਵਰ ਕਰਕੇ. ਜੀ ਜੀ. ਐਂਡ ਮੈਨੂੰ ਇਹ ਬੜਾ ਲਾਈਕ ਹਸੀ ਵੀ ਆਉਂਦੀ ਹੈ, ਬਟ ਇਟਸ ਸੋ ਸੈਡ ਕਿ ਜਦੋਂ ਤੁਸੀਂ ਕਿਤੇ ਜਾਂਦੇ ਹੋ, ਕਿਸੇ ਨਾਲ ਗੱਲ ਕਰ ਰਹੇ ਹੋ, ਮਾਸਕ ਪਾਇਆ ਹੈ, ਉਹਨਾਂ ਨੇ ਵੀ ਮਾਸਕ ਪਾਇਆ ਹੈ, ਗੱਲ ਕਰਨ ਲਈ ਉਹ ਮਾਸਕ ਨੂੰ ਲਾ ਲੈਂਦੇ ਹੈ, ਜੋ ਉਹਦਾ ਪੂਰਾ ਆਪਾਂ ਕਹਿ ਸਕਦੇ ਹਾਂ ਇੰਟਾਇਰ ਪੁਆਇੰਟ ਡਿਫੀਟ ਹੋ ਜਾਂਦਾ ਹੈ. ਅਗਰ ਤੁਸੀਂ ਗੱਲ ਕਰਨ ਲਈ ਆਪਣਾ ਮਾਸਕ ਲਾ ਕੇ ਗੱਲ ਕਰ ਰਹੇ ਹੋ, ਥਿੰਕ ਅਬਾਊਟ ਇਟ ਕਿ ਕਿਸ ਤਰ੍ਹਾਂ ਤੁਸੀਂ ਉਸ ਚੀਜ਼ ਨੂੰ ਫੈਲਾ ਰਹੇ ਹੋ, ਯੂ ਨੋ, ਜਸਟ ਇਨ ਕੇਸ. ਸੋ ਮਾਸਕ ਹੈ, ਤਿੰਨ ਫਾਇਦੇ ਹੈ ਮਾਸਕ ਦੇ. ਨੰਬਰ 1, ਇਟ ਵਿਲ ਨਾਟ ਕਮ ਇਨ ਟੂ ਯੋਰ ਨੋਜ਼, ਨੋਜ਼ ਨੂੰ ਕੱਢਣਾ ਬਹੁਤ ਜ਼ਰੂਰੀ ਆ. ਦੂਸਰਾ, ਜਸਟ ਇਨ ਕੇਸ ਤੁਹਾਨੂੰ ਹੈ ਵੀ ਕੋਈ ਇਨਫੈਕਸ਼ਨ ਮਾੜੀ ਮੋਟੀ ਵੀ, ਤੇ ਤੁਸੀਂ ਜਦੋਂ ਗੱਲ ਕਰੋ ਜਾਂ ਛਿੱਕਾਂ ਮਾਰੋਗੇ ਕੁਛ, ਉਹ ਦੂਜੇ ਤੱਕ ਨਹੀਂ ਜਾਏਗੀ. ਤੀਜਾ, ਜਿਹੜੀ ਪੋਲਿਊਸ਼ਨ ਆ, ਮਾਸਕ ਪਾ ਕੇ ਰੱਖਦੇ ਹੋ, ਤੁਹਾਨੂੰ ਫਲੂ ਤੋਂ ਵੀ, ਰੈਗੂਲਰ ਕੋਲਡ ਤੋਂ ਵੀ, ਓਦਾਂ ਵੀ ਤੁਹਾਨੂੰ ਪ੍ਰੋਟੈਕਸ਼ਨ ਮਿਲ ਸਕਦੀ ਹੈ. ਉਹ ਜਰਮਸ ਤੁਹਾਨੂੰ ਤੁਹਾਡੇ ਕੋਲ ਨਹੀਂ ਪਹੁੰਚਣਗੇ ਤੁਸੀਂ ਮਾਸਕ ਪਾਇਆ ਹੋਇਆ. ਸੋ ਦੇਅਰ ਇਜ਼ ਅ ਲੋਟ ਆਫ ਬੈਨੀਫਿਟਸ ਇਹਨਾਂ ਨੂੰ ਪਾ ਕੇ ਰੱਖਣ ਲਈ, ਖਾਸ ਕਰਕੇ ਜਦੋਂ ਤੁਸੀਂ ਕਿਸੇ ਕਰਾਊਡਡ ਏਰੀਆ ਵਿੱਚ ਜਾਂਦੇ ਹੋ. ਦੇਖੋ, ਇਹ ਤੋਂ ਇਲਾਵਾ ਕੱਲੀ ਵਾਇਰਸ ਨਹੀਂ, ਤੇ ਉਹ ਫੇਸ ਨਾਲ ਬੈਕਟੀਰੀਆ ਨੂੰ ਵੀ ਫਿਲਟਰ ਆਊਟ ਕਰਦੇ, ਤੇ ਫੰਜਾਈ ਨੂੰ ਵੀ, ਮਾਈਕਰੋਪਲਾਜ਼ਮਾ, ਇਟ ਡਸਨਟ ਅਲਾਉ ਦੀ ਮਾਈਕਰੋ. ਇਹਦਾ ਬੈਨੀਫਿਟ ਇਹ ਹੋਣਾ ਕਿ ਹੁਣ ਲੋਕੀ ਇੰਨੇ ਹੈਲਥ ਕਾਨਸ਼ੀਅਸ ਹੋ ਗਏ ਨੇ, ਦੇਰ ਆਰ ਲੋਟ ਆਫ ਕੰਟੇਜੀਅਸ ਡਿਜ਼ੀਜ਼ ਵਿਲ ਬੀ ਰਿਡਿਊਸਡ. ਅੱਛਾ, ਫੇਸ ਮਾਸਕ ਤੋਂ ਬਗੈਰ ਸੋਸ਼ਲ ਡਿਸਟੈਂਸਿੰਗ ਵੈਰੀ ਇੰਪੋਰਟੈਂਟ ਆ. ਹੁਣ ਇੱਥੇ 11 ਰੈਲੀਜ਼ ਹੋਈਆਂ ਸੀਗੀਆਂ ਸਾਡੇ ਚੌਧਰੀ ਨਾਲ, ਤੇ 11 ਨੇ ਹਾਟਸਪੋਟ ਬਣ ਗਏ ਨੇ ਉਹ, ਉੱਥੇ ਸਭ ਤੋਂ ਜ਼ਿਆਦਾ ਇਸ ਵਕਤ ਉੱਥੋਂ ਫੈਲ ਰਹੀ ਹੈ, ਕਿਉਂਕਿ ਇੱਕ ਨੂੰ ਫੈਲੀ, ਉਹ ਕਰਾਊਡ 'ਚ ਗਿਆ ਜਾਂ ਫੈਮਿਲੀ ਕੋਲੇ ਗਿਆ, ਉਹਨਾਂ ਨੇ ਗਾਹਾਂ ਸਪਰੈਡ ਕਰਦੇ ਕਰਦੇ, ਇਟ ਗੋਜ਼ ਵਿਦ ਏ ਜਿਓਮੈਟ੍ਰਿਕ ਪ੍ਰੋਗਰੈਸ਼ਨ, ਦੇ ਕਾਲ 2 to 4 to 8 ਐਂਡ ਸੋ ਫੋਰਥ, ਐਂਡ ਐਕਸਪੋਨੈਂਸ਼ੀਅਲ ਗੋ 10 to 10 to 100, ਇਸ ਤਰ੍ਹਾਂ ਚੱਲ ਰਹੀ ਆ. ਇਸ ਲਈ ਫੇਸ ਮਾਸਕ, ਦੂਜਾ ਅਵੋਇਡ ਕਰਾਊਡ, ਤੀਸਰਾ ਆਪਦੀ ਨਿਊਟ੍ਰੀਸ਼ਨ ਪੂਰੀ ਰੱਖੋ. ਜੀ, ਉਹਦੇ ਵਿੱਚ ਵਿਟਾਮਿਨ ਸੀ, ਵਿਟਾਮਿਨ ਡੀ, ਸਮ ਡਰਿੰਕ ਫਾਰ ਫਿਊ ਡੇਜ਼, ਸਲੇਨੀਅਮ, ਇਹ ਚੀਜ਼ਾਂ ਆਲਰੇਡੀ ਪ੍ਰੂਵ ਹੋ ਚੁੱਕੀਆਂ ਨੇ, ਦੇ ਆਰ ਵੈਰੀ ਪ੍ਰੋਟੈਕਟਿਵ. ਜੀ. ਤੀਸਰਾ, ਐਕਸਰਸਾਈਜ਼ ਬੜੀ ਜ਼ਰੂਰੀ ਹੈ ਟੂ ਕੀਪ ਯੋਰ ਬਾਡੀ ਗੋਇੰਗ. ਐਬਸੋਲੂਟਲੀ, ਐਬਸੋਲੂਟਲੀ. ਥੈਂਕ ਯੂ ਸੋ ਮੱਚ, ਥੈਂਕ ਯੂ ਸੋ ਮੱਚ ਤੁਹਾਡੀ ਕਾਲ ਲਈ, ਡਾਕਟਰ ਸਾਹਿਬ. ਵੀ ਆਲਵੇਜ਼ ਅਪਰੀਸ਼ੀਏਟ, ਤੁਸੀਂ ਹਮੇਸ਼ਾ ਸਾਡੇ ਨਾਲ ਬਹੁਤ ਇੰਪੋਰਟੈਂਟ ਅਤੇ ਅਪ ਟੂ ਡੇਟ ਜਾਣਕਾਰੀ ਸ਼ੇਅਰ ਕਰਦੇ ਹੋ. ਗੱਲ ਇਸੇ ਤਰ੍ਹਾਂ ਚੱਲਦੀ ਰਹੇਗੀ, ਬ੍ਰੇਕ ਤੋਂ ਉਸ ਬਾਅਦ.